ਇਸ ਲਈ ਲੋੜ ਹੈ ਪੁਰਾਣੀ ਹਵਾਈ ਚੱਪਲ, ਪੰਚ, ਹਥੌੜਾ, ਤਿੰਨ ਪੈਨਸਿਲਾਂ ਤੇ ਕੁਝ ਮੋਤੀ। ਹਥੌੜੇ ਨਾਲ ਪੰਚ ਨੂੰ ਠੋਕ ਕੇ ਰਬੜ ਦੀ ਚੱਪਲ ਦੇ ਵਿਚਕਾਰ ਤਿੰਨ ਛੇਦ ਕਰੋ। ਇਸ ਵਿੱਚ ਤਿੰਨ ਪੈਨਸਿਲਾਂ ਖੜੀਆਂ ਕਰੋ। ਇਹ ਪੈਨਸਿਲ ਸਟੈਂਡ ਵਾਂਗ ਨਜ਼ਰ ਆਉਂਦਾ ਹੈ, ਪਰ ਹੈ ਇਹ ਇੱਕ ਅਬੈਕਸ। ਸੱਚੇ ਹੱਥ ਵਾਲੀ ਪੈਨਸਿਲ ਇਕਾਈ ਦੀ ਪੈਨਸਿਲ ਹੈ। ਇਹ ਮੋਤੀ ਇੱਕ ਦਰਸਾਉਂਦਾ ਹੈ। ਇੱਕ ਹੋਰ ਮੋਤੀ ਦੋ ਵਿਖਾਉਣ ਲਈ ਜੋੜ ਦਿਓ। ਤੁਸੀਂ ਇਸ ਪੈਨਸਿਲ ਵਿੱਚ ਨੌ ਮੋਤੀ ਪਾ ਸਕਦੇ ਹੋ। ਦਸਵੇਂ ਮੋਤੀ ਲਈ ਜਗ੍ਹਾ ਹੀ ਨਹੀਂ ਹੈ। ਨੌ ਮੋਤੀ ਨੰਬਰ ਨੌ ਨੂੰ ਦਰਸਾਉਂਦੇ ਹਨ। ਵਿਚਕਾਰਲੀ ਪੈਨਸਿਲ ਵਿੱਚ ਮੋਤੀ ਪਾਓ। ਇਹ 19 ਦਰਸਾਉਣਗੇ ਕਿਉਂਕਿ ਇਹ ਦਹਾਈ ਦੀ ਪੈਨਸਿਲ ਹੈ। ਵਿਚਕਾਰਲੀ ਪੈਨਸਿਲ ਵਿੱਚ ਪੰਜ ਮੋਤੀ 50 ਦਰਸਾਉਣਗੇ। ਸੈਂਕੜੇ ਵਾਲੀ ਪੈਨਸਿਲ ਵਿੱਚ ਚਾਰ ਮੋਤੀਆਂ ਦਾ ਮਤਲਬ ਹੈ 400। 403 ਦਿਖਾਉਣ ਲਈ ਵੰਸ ਪਲੇਸ 'ਤੇ 3, ਟੈਂਥਸ ਪਲੇਸ 'ਤੇ 0 ਅਤੇ ਹੰਡਰੈਥਸ ਪਲੇਸ ਵਾਲੀ ਥਾਂ 'ਤੇ 4 ਦਾ ਅੰਕ ਹੈ। ਮੋੜਨ 'ਤੇ ਤਿੰਨੇ ਪੈਨਸਿਲਾਂ ਮਿਲ ਕੇ ਕਨਕੇਵ ਮਿਰਰ ਅਤੇ ਦੂਰ ਹੋਣ 'ਤੇ ਕਨਵੈਕਸ ਮਿਰਰ ਬਣਾਉਂਦੀਆਂ ਹਨ। ਇਹ ਮਾਡਲ ਬੜੇ ਆਸਾਨ ਤਰੀਕੇ ਨਾਲ ਕਿਰਨਾਂ ਦਾ ਡਾਇਗ੍ਰਾਮ ਸਮਝਾ ਸਕਦਾ ਹੈ। ਸਰਲ ਦਰਪਣ ਤੋਂ ਕਿਰਨਾਂ ਉਸੇ ਤਰ੍ਹਾਂ ਵਾਪਸ ਆਉਂਦੀਆਂ ਹਨ। ਕਨਕੇਵ ਦਰਪਣ 'ਤੇ ਵਾਪਸੀ 'ਤੇ ਕਿਰਨਾਂ ਮਿਲ ਜਾਂਦੀਆਂ ਹਨ ਅਤੇ ਕਨਵੈਕਸ ਦਰਪਣ 'ਤੇ ਅਲੱਗ ਹੋ ਜਾਂਦੀਆਂ ਹਨ। ਕਿਰਨਾਂ ਦੇ ਵੱਖ ਵੱਖ ਦਰਪਣਾਂ ਦਾ ਕੀ ਅਸਰ ਹੁੰਦਾ ਹੈ, ਇਹ ਇੱਕ ਆਮ ਹਵਾਈ ਚੱਪਲ ਰਾਹੀਂ ਸਮਝ ਸਕਦੇ ਹਾਂ।